ਸਰਕਾਰ ਹਸਨੈਨ ਕਮਾਲ ਯਾਨੀ ਕਿ ਜੇਦਾ ਆਇਆ ਤੇ ਤੁਸੀਂ ਦੇਖ ਰਹੇ ਹੋ ਜ਼ੀ ਡਰਾਮਾ ਫੈਸਲਾਬਾਦ ਠੀਕ ਹੈ ਔਰ ਤੁਹਾਨੂੰ ਪਤਾ ਹੈ ਕਿ ਅਸੀਂ ਤਕਰੀਬਨ ਹਰ ਦਫਾ ਤੁਹਾਨੂੰ ਕਹਿੰਦੇ ਆ ਕਿ ਅਸੀਂ ਨਵੇਂ ਤੋਂ ਨਵੇਂ ਫਨਕਾਰ ਨੇ ਜਿਹਨੇ ਮਹਿਮਾਨ ਨੂੰ ਤੁਹਾਡੀ ਗੱਪਸ਼ਪ ਕਰਵਾਵਾਂਗੇ ਔਰ ਅੱਜ ਸਾਡੇ ਨਾਲ ਬੜੇ ਅੱਛੇ ਸੁਪਰਸਟਾਰ ਸਟੇਜ ਐਕਟਰ ਟੀਵੀ ਐਕਟਰ ਖਬਰਨਾਕ ਦੇ ਵਿੱਚ ਜਿਨ੍ਹਾਂ ਨੇ ਆਪਣਾ हलचल मचाई हुई है माशाल्लाह काम दे नाल इतनी अच्छे इंसान ने इतनी अल्लाह माफी देवे मैं की दसा तुहानू अज तुहाडे नाल गलबात कराने गपशप कराने उन्हां दा नाम है साकी खान जी आओ मेरे नाल मैं तुहानू हुणे ही मिलवाना साकी खान साहब जिन्हें लोग देख रहे लाजमी लाइक करो सब्सक्राइब करो शेयर करो बेल आईकॉन बटन दबाओ ताकि आने वाली वीडियो है ना वो तड़ तक अच्छी पहुंच सके। बेल ड्रामा लाजमी देखो और बेल लगा दो तुझे अपने मुंह दास एक दो दफा मैं अपने दोस्तों को कहता हूं नाल देने बेल दबा के देखो और तुसी नाल चैनल कह करो ना तुसी घर कह देंगे अगर अच्छे तरीके खांसी भी की तो भी पब्लिक ने उस चीज की दात दी फैसलाबाद जिन्ने एक्टर ने मैं उन्होंने बड़ा हैप्पी है उन्होंने बड़ी अच्छी गल ते पब्लिक नूं लाया और पूरे पाकिस्तान मेरे ख्याल नाल वाह फैसलाबाद ही है जिथे बड़ा अच्छा ड्रामा करने का मजा आता है। अच्छा तो साकी भाई तुसी काफी देर बाद आए हो या फर्स्ट टाइम आए हो? मैं फर्स्ट टाइम ड्रामा करने में फैसलाबाद फर्स्ट टाइम आया। बहुत अच्छे वाह और लेकिन तुसी यकीन करो सनैन भाई मैनूं नहीं लगा कि मैं ते फर्स्ट टाइम आया। अच्छा इतना प्यार पब्लिक बहुत अच्छा रिस्पांस है। असल में रिस्पांस ही अलाबाद की करम नवाज ही है मैं तुहाडे ते कि तुसी माशाल्लाह वैसे ही बहुत फेमस हो ये कोई चैनल के हवाले ना लाहौर जो बने दीते ने क्योंकि तुसी मोस्ट सीनियर आर्टिस्ट हो। अच्छा अलाबाद का करम है इंसान जो बेसिक खासियत ते नहीं होती हीरो लुक को कॉमेडी भी हो हर चीज गल मैं पूछना चाह रहा सी पूछो ए डाडा क्यों है हमारे चैनल बहुत अच्छे फनकार मौजूदा दौर दे शौकी खान साहब वाह जी वाह माशाल्लाह है भी अच्छे ने ਤੁਸੀਂ ਚੁਣ ਕੇ ਹੀ ਹੋਏ ਹੋ ਜਿਵੇਂ ਦੇ ਉਸਤਾਦ ਦੇ ਹੁੰਦੇ ਤੁਸੀਂ ਮਾਸ਼ਾਅੱਲਾ ਗੋਰੇ ਚਿੱਕਰੇ ਵਾਹ ਜੀ ਵਾਹ ਕਾ ਲੋਕ ਸਾਨੂੰ ਉਸਤਾਦ ਜੀ ਘੱਟ ਦੋਸਤ ਦੇ ਆਦਾ ਸਮਝਦੇ ਨੇ ਜਾਂ ਭੈੜਾ ਬਹੁਤਾ ਸਮਝਦੇ ਹੋ ਆਇਆ ਕਹਿ ਲੋ ਕਦੀ ਕਦੀ ਗੁੱਤ ਕੀਤੀ ਹੋਵੇ ਤੇ ਉਸਤਾਦ ਜੀ ਮੈਂ ਪੁੱਛਣਾ ਸੀ ਤੁਹਾਨੂੰ ਅੱਲਾ ਮਾਫੀ ਦੇਵੇ ਤੁਸੀਂ ਚੈਨਲ ਤੇ ਮੈਂ ਤੁਹਾਨੂੰ ਦੇਖਦਾ ਮੈਨੂੰ ਖੁਸ਼ੀ ਹੁੰਦੀ ਹੈ ਮਗਰ ਸਟੇਜ ਤੇ ਸਾਨੂੰ ਪਤਾ ਹੈ ਕਿ ਕੀ ਹੈ ਕਿ ਕੋਈ ਦੌੜ ਲੱਗੀ ਹੁੰਦੀ ਹੈ ਤੇ ਉਹ ਟੀਵੀ ਦਾ ਕੀ ਉਹਦੇ ਵਿੱਚ ਕੋਈ ਫਰਕ टीवी और स्टेज च ना कोई ज्यादा फर्क नहीं है। टीवी और स्टेज ऐ वे कि जिस तरह ਤੁਸੀਂ ਉਹ ਟੀਵੀ ਚ ਆ ਕੇ ਅਸੀਂ ਅਕੈਡਮੀ ਤੋਂ ਸਿੱਖ ਕੇ ਕਿਤੇ ਹੋਰ ਜਗ੍ਹਾ ਤੇ ਪਰਫਾਰਮ ਕਰਨ ਜਾਂਦੇ ਹੋਣਾ। ਹਾਂਜੀ ਸਟੇਜ ਦਾ ਔਰ ਟੀਵੀ ਦਾ ਐ ਸਿਸਟਮ। ਅੱਛਾ ਅਸੀਂ ਮਤਲਬ ਟੀਵੀ ਬੜਾ ਕੀਤਾ ਕਰ ਰਹੇ ਸਾਡੀ ਅਸੀਂ ਉਹ ਕਹਿੰਦੇ ਨੇ ਤੁਸੀਂ ਸਟੇਜ ਦਾ ਕੰਮ ਛੱਡੋ ਲੇਕਿਨ ਅਸੀਂ ਉਹਨਾਂ ਨੂੰ ਕਿਹਾ ਕਿ ਯਾਰ ਠੀਕ ਐ ਅਸੀਂ ਸਟੇਜ ਦਾ ਕੰਮ ਛੱਡ ਦੇਨੇ ਅਸੀਂ ਸਿੱਖਣਾ ਕਿੱਥੋਂ ਐ ਸਾਡੇ ਪਾਕਿਸਤਾਨ ਕਿਉਂ ਅਕੈਡਮੀ ਤੇ ਹੈ ਸਿਵਾਏ ਐ ਸਟੇਜ ਤੋਂ ਅਸੀਂ ਇੱਥੋਂ ਸਿੱਖਾਂਗੇ ਤੇ ਅੱਗੇ ਕਰਾਂਗੇ ਇੱਥੇ ਸਿੱਖਦੇ ਰਹੀਦਾ ਅੱਗੇ ਕਰਦੇ ਇਸੇ ਲਈ ਸਾਕੀ ਕੋਈ ਜਿੰਨੇ ਵੀ ਫਿਰ ਆਪਣੇ ਮੋਸਟ ਸੀਨੀਅਰ ਆਰਟਿਸਟ ਚੈਨਲ ਤੇ ਬੈਠੇ ਨੇ ਬੜੇ ਕੌਨਫੀਡੈਂਸ ਨਾਲ ਬੈਠੇ ਨੇ ਦਾ ਮਤਲਬ ਹੈ ਕਿ ਇਹ ਸਦਕਾ ਲਾਈਵ ਕੰਮ ਕਰਨ ਦਾ ਬੇਸ਼ੱਕ ਕੀ ਗੱਲ ਲਾਈਵ ਕੰਮ ਦੁਨੀਆ ਦਾ ਮੁਸ਼ਕਿਲ ਕੰਮ ਹੈ ਮੈਂ ਵਜ਼ੀਰੇ ਆਲਾ ਨੂੰ ਕੰਮ ਦੇ ਵੇਖਿਆ ਸਾਹਮਣੇ ਲਿਖ ਕੇ ਰੱਖਿਆ ਹੁੰਦਾ ਸਮਝ ਨਹੀਂ ਆ ਰਹੀ ਹੁੰਦੀ ਹੈ ਕਹਿਣਾ ਕੀ ਕਹਿੰਦੇ ਐ ਸੀਰੀਅਸ ਲਾਈਵ ਕੰਮ ਐਸਾ ਉਤੋਂ ਹਰ ਸ਼ਹਿਰ ਚ ਤੇ ਜੋਤਾਂ ਹੁੰਦੀਆਂ ਨੇ ਫੈਸਲਾ ਮਾਰ ਤੇ ਯਕੀਨ ਕਰੋ ਨਾ ਇੰਨ ਹੋਇਆ ਪਹਿਲੇ 7 ਮਿੰਟ ਮੈਨੂੰ ਜੋਤਾਂ ਹੁੰਦੀਆਂ ਹਾਲ ਜੋ ਇਹਨਾਂ ਦੱਸੇ ਜੋ ਇਹ ਕੀ मैं कहता बड़ी जुगत हुई मैं फिर तीन चार अपने ते कीतियां मैं कहया जे तुहानूं बहुता गुस्सा मैं अपने आप ठीक है
फौजी को सारा समान होना चाहिए ना, कभी भी जंग का वेला जंग करनी तो कोई मेरे को हथियार है ही नहीं। अच्छा ते वाजा बकायदा हां जी क्लास है वाह रे वाह उना स्पोन ने साहब उना मेहताब अली फैसलाबाद मेहताब अली कुछ मतदा क्या कहने जी बड़ा बंदा जी क्या कहने बहुत अच्छे बड़े अच्छे हो मतदा भाई आला टैलेंटेड इंसान है। ते कोई सुनाओ मैं कदी लाए खान साहब हां जरूर मैडम नूर जान आहा क्या कहने दिन गुजारा था बड़ी मुश्किल से फिर तेरा वादा ये सब याद आया वो तेरी याद थी अब याद आया दिल धड़क क्या कहने जी बस क्या है स्टेज के ऊपर भी अल्हम्दुलिल्लाह असी गा के परफॉर्म करी है पब्लिक को अच्छा एक कला बाग ने जड़ा हुनर दिता है ये असली में मामला खान साहब ने किया है कि मैं उन्होंने सामने ना एक चीज गुरु बना रहा सब की ते उन्होंने मैंने कहा कि बेटा तू गाना अच्छा अच्छा और तू कोशिश करी के ऐस गल नाल ज्यादा ध्यान दे वाह जी गाना गाना फिर मैं मामला साहब की गल अपने पल्ले बनी ते स्टेज ते कुछ ऐसी चीजा ने जिहड़ियां मेरे तो पहले स्टेज ते किसी भी फनकार ने स्टेज ते नहीं गाईयां उन्होंने गल पल्ले बनना काफी गल्लां पल्ले भी पईयां होणी सर मैं कहना पल्ला इंसान दा अच्छा होवे ते पल्ला पलदा ही रहंदा बहुत अच्छा हां ते कोई पलटा ते सुनाओ उस्ताद जी पलटा उतर ही उठ पड़ी आ रही नहीं सरगम करिए एकदम पलटा चाहे कोई सरगम है ये पलटा है भी मार दे मैं लता उत्ते करके बैठा इंटरव्यू दे नहीं सरगम सरगम कोई सीधी सीधी बात है अच्छा सर मैं बहुत सुनना चाह रहा मोहम्मद रफी साहब की सरगम सी एक मैं चंद लोगों ने देखा उन्होंने कुछ लोगों ने याद जना जो कि मोइन अख्तर साहब वाह उन्होंने सरगम याद सी पलटा सी मोहम्मद रफी साहब निर्दंग बाजे त्रिकड़ दम दादा मृदंग बाजे त्रिकड़ दम दादा नचता चुम चुम था था चुम चुम चाना ना ना चुम चुम चाना ना क्रांदा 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 दा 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 मधुबन मेरा देखा क्या कहने खान साहब बहुत अच्छे जी बाजे का तो मकसद फिर ही ना कि भला इधर भी हो गए हाँ जी गाने गुने तो बंद ही गाई जाए बिल्कुल उंगलां चल रही है जुबान भी चलनी चाहिए वाह जी वाह जुबान अच्छी जगह से चल रही है हाँ जी और अच्छे लफ्ज भी लगे चाहिए बेशक ठीक है और तुसी माझी दी जुबान नहीं की बिल्कुल ही वाला तो तुसी हाथी तो हो गए अच्छा और नहीं साहब जी भला की होया तो थोड़े ऊपर वटिया ने बढ़ा के ना उत्ते नु वाले अब मथा ते कवर हो गए बनेगा अच्छा बस उन्होंने कहना थी वो चेला फिर मशीन बनाने की मेरी लुक चेंज हुई अच्छा। कुछ हरकत वेरिएशन ये वो अच्छा सबब बनया कि माशाल्लाह मजीद रिस्क बेहतर हो गया और काम चलता रहा यार मुझे बड़ा अच्छा लगता है हसनैन भाई अलीश अली भाई हां जी हां जी राशिद राशिद बड़ी अच्छी टीम बनी बड़ा अच्छा तड़ा कॉम्बिनेशन बनया मैं एक दिन मेरा बड़ा ड्रामा देखने गया था अब बिल्कुल तुसी मिले से पिछले से बड़ा अच्छा हां बड़ा अच्छा ड्रामा तुसी बड़ा अच्छा परफॉर्म कर रहे हो लेकिन मैंने तो बड़ा मजा आया फैसलाबाद वाह जी वाह चंद्र मनोरमा से कुछ चक्कर लाऊंगा मनोरमा चलावांगे चक्कर क्यों नहीं लाऊं और चक्कर लाओ नहीं चक्कर लगाओ नहीं नहीं सारी जिंदगी ना सुन रहे असली हमेशा चक्कर लाया कभी कहीं में चक्कर नहीं देता अच्छा हां ताकि भाई मैं पूछना चाह रहा था कि टीवी के हवाले नाल तुसी ਕਿਹੜੇ ਆਰਟਿਸਟ ਤੋਂ ਇੰਪ੍ਰੈਸ ਹੋ ਔਰ ਕੀ ਸਿੱਖਿਆ ਹੈ ਔਰ ਕੀ ਤੁਹਾਨੂੰ ਲੱਗ ਰਿਹਾ ਜੀ ਟੀਵੀ ਦੇ ਹਵਾਲੇ ਨਾਲ ਆਰਟਿਸਟ ਤਾਂ ਸਾਰੇ ਅਲੰਕਰੀ ਦਾ ਸਭ ਤੋਂ ਇੰਪ੍ਰੈਸ ਹਾਂ ਕਿਉਂਕਿ ਵੱਧ ਤੋਂ ਵੱਧ ਸਾਡੇ ਪਾਕਿਸਤਾਨ ਦੀ ਮਿੱਟੀ 'ਚ ਫਨਕਾਰ ਪੈਦਾ ਹੁੰਦਾ ਕੀ ਆ ਬਾ ਤੇ ਇਸ ਤਰ੍ਹਾਂ ਫਨਕਾਰ ਤਾਂ ਬੜੇ ਬੜੇ ਆਲਾ ਨੇ ਲੇਕਿਨ ਕੁਝ ਲੋਕ ਐਜ਼ ਇਨਸਾਨ ਬੜੇ ਅੱਛੇ ਵਾਹ ਵਾਹ ਜਿਹੜਾ ਮੇਨ ਜ਼ਰੂਰੀ ਹੈ ਜਿਹੜਾ ਮੇਨ ਜ਼ਰੂਰੀ ਹੁੰਦਾ
और टीवी ते मेरे हिसाब नाल स्टेज दे जिहड़े एक्टर ने टीवी ते काम करना उहनां वास्ते इन्ना लाज़मी है। क्यों भला? क्योंकि एक क्लास चेंज होती इंसान की। टीवी की क्लास एक ऐसी क्लास है जिथे इंसान को पता लगता है कि जिहड़ियां मैं गल्लां करदा रहा उहनां दा असल मकसद की है। वो गल्लां उत्थे मतलब जिस तरह असीं जियो न्यूज़ खबरनाक ते दिशान सर ਉਹ ਸਾਡੇ ਟੀਚਰ ਨੇ ਮਤਲਬ ਉਹਨਾਂ ਨੇ ਸਾਡੇ ਕੋਲੋਂ ਕਾਮੇਡੀ ਕਰਾਈ ਉਸ ਲੈਵਲ ਦੀ ਕਰਾਈ ਹੈ ਕਿ ਜਿਸ ਤਰ੍ਹਾਂ ਮਤਲਬ ਕਿ ਅਗਰ ਬੀ ਏ ਕੀਤਾ ਹੋਵੇ ਬੰਦੇ ਨੂੰ ਤਾਂ ਸਮਝ ਆਉਂਦੀ ਹੈ ਕਿ ਗੱਲ ਕੀ ਕੀਤੀ। ਅੱਛਾ ਉਹ ਸਕ੍ਰਿਪਟ ਉਹ ਵੀ ਧਿਆਨ ਜਾਂ ਫਿਲਮ ਦੀ ਕਾਮੇਡੀ ਗੱਲ ਨਹੀਂ ਸਕ੍ਰਿਪਟ ਉਹ ਦਿੰਦੇ ਨੇ ਜਿਸ ਤਰ੍ਹਾਂ ਸਾਡੇ ਇੱਥੇ ਸਟੇਜ ਤੇ ਰਿਹਰਸਲ ਹੋਈ ਦੱਸਿਆ ਬੰਦੇ ਨੂੰ ਕਰੈਕਟਰ ਤੇਰਾ ਇਹ ਹੈ। ਓਕੇ ਬਾਕੀ ਇਸ ਤਰ੍ਹਾਂ ਹੀ ਫਿਰ ਅਸੀਂ ਜਿੰਨੇ ਖਬਰਨਾਕ ਤੇ ਮੁੰਡੇ ਕੰਮ ਕਰ ਰਹੇ ਸਨ ਸਾਰਿਆਂ ਨੂੰ ਦਿਸ਼ਾਂਤ ਸਾਹਿਬ ਗਾਈਡ ਕਰਦੇ ਸਨ ਅੱਛੀਆਂ ਗੱਲਾਂ ਜਿਨ੍ਹਾਂ ਤੋਂ ਸਾਡਾ ਇੱਕ ਮੇਨ ਦੋਸਤ ਅੱਲਾ ਜਨਤਾਂ ਚ ਕਰ ਕਰੇ लेकिन एक ऐसी क्वालिटी जी बहुत घट एक्टर चो क्रिएटिव मैन सन जो उसने आप बनाना क्रिएट करना माहौल के हिसाब से गल करनी उन्होंने अखीर और वैसे भी जॉली टोबियस और जॉली मैं सरियल सरियल मैं अपनी लाइफ च रहीम भाई नु अल्लाह जन्नत कर गया मैं अपनी लाइफ च उन्हां नु लड़ देणी देख आया है शरीफ इंसान सन और जिड्डा सादा आदमी सी ना ओड्डा ही खतरनाक फनकार सी ता इनके पता नहीं केड़ी गल किथों गल मतलब सारे टीचरां च ओदा मतलब जेड़े मेरे टीचर सन ਉਹਨਾਂ ਚ ਇੱਕ ਐਵੇਂ ਇਨਸਾਨ ਲਾਜ਼ਮ ਕੀ ਬਣੀ ਤਬੀਅਤ ਉਹਨਾਂ ਦੀ ਦਿਸਣ ਲੱਗ ਸੀ ਤਬੀਅਤ ਇਹ ਬਣੀ ਕਿਉਂਕਿ ਫਨਕਾਰ ਆਦਮੀ ਸੀ ਬੜੇ ਮਤਲਬ ਸੈਂਸਿਟਿਵ ਹੁੰਦਾ ਜੇ ਫਨਕਾਰ ਬੜੇ ਛੋਟੀ ਤਬੀਅਤ ਦੇ ਮਾਲੇ ਛੋਟਾ ਦਿਲ ਬੜੇ ਅਹਿਸਾਸ ਹੁੰਦੇ ਨੇ ਉਹਨਾਂ ਨੂੰ ਪੇਨ ਸਟਾਰਟ ਹੋਈ ਉਹਨਾਂ ਦੇ ਘਰ ਗਏ ਸ਼ੋਅ ਤੋਂ ਬਾਅਦ ਇਕੱਠੀ ਬੈਠੇ ਸਨ ਅੱਛਾ ਤੇ ਉਹ ਡਾਕਟਰ ਕੋਲ ਗਏ ਨੇ ਉਹ ਮੁਹੱਲੇ ਦੇ ਜਿਹੜੇ ਡਾਕਟਰ ਹੁੰਦੇ ਨੇ ਉਹ ਸਮਝ ਨਹੀਂ ਆਈ ਸਾਰੇ ਸੁੱਤੇ ਸਨ ਤੇ ਉਹ ਡਾਕਟਰ ਨੂੰ ਯਾਰ ਮੇਰੇ ਨਾਲ ਇੱਥੇ ਪੇਨ ਹੋ ਫੀਲ ਹੋ ਰਹੀ ਉਸ ਡਾਕਟਰ ਬੇਵਕੂਫ ਇਨਸਾਨ ਨੇ ਉਹਨਾਂ ਨੂੰ ਪੇਨ ਕਿਲਰ ਲਾਤਾ ਉਹ ਪੇਨ ਕਿਲਰ ਲਾ ਕੇ ਘਰ ਆਇਆ ਕਿਉਂਕਿ ਉਹਨਾਂ ਨੂੰ ਅਟੈਕ ਆ ਰਿਹਾ ਸੀ ਉਹ ਜਦੋਂ ਪੇਨ ਕਿਲਰ ਲੱਗਾ ਉਹਨਾਂ ਦੇ ਦਰਦ ਹੋਈ ਉਹ ਜਦੋਂ ਅਟੈਕ ਆਇਆ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਉਹ ਲੇਟੇ ਹੋਏ ਸਨ ਤੇ ਉਹ ਬਸ ਉਠਾਇਆ ਉਹਨਾਂ ਨੇ ਤੇ ਉਹ ਐਕਸਪਾਇਰ ਹੋ ਚੁੱਕੇ ਸੀ ਜੇ ਅੱਲਾ ਪਾਕ ਉਹਨਾਂ ਨੂੰ ਜਨਤਾ ਚ ਕਰ ਦੇਵੇ ਬੇਸ਼ੱਕ ਮੈਂ ਇਸ ਗੱਲ ਨਾਲ ਮੈਂ ਯਕੀਨ ਨਾਲ ਕਹਿ ਸਕਦਾ ਕਿ ਇਹ ਲੋਕ ਜਿਹੜੇ ਫਨਕਾਰ ਨੇ ਇਹ ਮਰ ਕੇ ਵੀ ਜ਼ਿੰਦਾ ਨੇ ਕਿਉਂ ਔਰ ਇਹਨਾਂ ਨੇ ਪਬਲਿਕ ਵਾਸਤੇ ਉਹ ਕੀਤਾ ਜਿਹੜਾ ਫਨਕਾਰ ਹੁੰਦਾ ਹੈ ਨਾ ਸਾਡੇ ਮੁਆਸ਼ਰੇ ਦਾ ਉਹ ਪਬਲਿਕ ਵਾਸਤੇ ਉਹ ਕੰਮ ਕਰਦਾ ਹੈ ਕਿ ਜਿਹੜਾ ਕੋਈ ਵੀ ਨਹੀਂ ਕਰ ਸਕਦਾ ਕਿਸੇ ਨੂੰ ਹਸਾਉਣਾ ਜੀ ਦੁਨੀਆ ਦਾ ਮੁਸ਼ਕਿਲ ਕੰਮ ਕਿਸੇ ਨੂੰ ਹਸਾਉਣਾ ਉਹਨੂੰ ਖੁਸ਼ ਕਰਨਾ ਜਦੋਂ ਸਾਡਾ ਡਰਾਮਾ ਲੋਕ ਦੇਖਣ ਆਏ ਹੁੰਦੇ ਨੇ 3 ਘੰਟੇ ਉਹਨਾਂ ਦੇ ਮਾਇੰਡ 'ਚ ਇਹ ਨਹੀਂ ਹੁੰਦਾ ਦਬਾਰ ਕੀ ਉਹ ਸਿਰਫ ਸਾਡੀਆਂ ਗੱਲਾਂ 'ਤੇ ਹੱਸ ਰਹੇ ਹੁੰਦੇ ਨੇ ਅੱਛਾ ਅਤੇ ਮੈਂ ਨਹੀਂ ਸਮਝਦਾ ਕਿ ਲੋਕ ਜਿਹੜਾ ਇੱਕ ਇਨਸਾਨ ਆਪਣੀ ਸਾਰੀ ਜ਼ਿੰਦਗੀ ਕਿਸੇ ਨੂੰ ਹਸਾਉਣ 'ਚ ਵਕਫ ਕਰਦਾ ਹੈ ਮਗਰ ਖਾਨ ਸਾਹਿਬ ਜਿਹੜਾ ਅਸੀਂ ਕੰਮ ਕਰਦੇ ਹਾਂ ਮਾਲਕ ਦੀ ਗਰੀਬੀ ਬੇਸ਼ੱਕ ਉਹਦੀ ਰਹਿਮਤ ਹੈ ਕਿ ਉਹਨੇ ਸਾਨੂੰ ਨਮਾਜ਼ ਹੀ ਹੈ ਸਰ ਇਹਨਾਂ ਦਾ ਕੰਮ ਨਹੀਂ ਬਹੁਤ ਮੁਸ਼ਕਲ ਕੰਮ ਹੈ ਦੇਖੋ ਚਾਹਲੀ ਦੁਕਾਨ ਤੇ ਹੁਣ ਤੁਸੀਂ ਚਲੇ ਹੋ ਕੈਮਰਾ ਲੈ ਕੇ 5 ਮੁੰਡੇ ਬਾਹਰ ਜੁਗਤਾਂ ਕਰਦੇ ਰਹਿੰਦੇ ਖੱਲਾਂ ਵਾਲੇ ਕੋਲ ਚਲੇ ਉੱਥੇ ਜੁਗਤ ਹਰ ਪਾਸੇ ਹੋ ਗਈ ਲੇਕਿਨ ਕਿਸੇ ਵੀ ਚੀਜ਼ ਨੂੰ ਐਜ਼ ਏ ਸਮਝਾਉਣ ਹਾਂਜੀ ਤੇ ਮਤਲਬ ਕਿਸੇ ਚੀਜ਼ ਨੂੰ ਸਮਝਾਉਣਾ ਸਾਡੇ ਜਿਹੜੇ ਸਟੇਜ ਦੀ ਜੁਗਤ ਹੈ ਬਹੁਤ ਮੁਸ਼ਕਲ ਹੈ ਸਾਡੇ ਸਟੇਜ ਤੇ ਇਹ ਗੱਲ ਕਹਿ ਨਹੀਂ ਹੁੰਦੀ ਕਿ ਪੁਰਾਣੀ ਕੋਪੀ ਹੁੰਦੀ ਹਾਂ ਨਹੀਂ ਸਾਡੇ ਤੇ ਜੁਗਤ ਕਰਨੀ ਪੈਂਦੀ ਯੈਸ ਉਹਦੀ ਵੈਰੀਏਸ਼ਨ ਉਹਨੂੰ ਬਕਾਇਦਾ ਜੁਗਤ ਪੂਰੀ ਜੁਗਤ ਕਰਨੀ ਪੈਂਦੀ ਇਸ ਲਈ ਸਟੇਜ ਦਾ ਕੰਮ ਬਹੁਤ ਮੁਸ਼ਕਲ ਹੈ ਔਰ ਜਿਹੜਾ ਬੰਦਾ ਇਹ ਕੰਮ ਕਰਦਾ ਹੈ ਔਰ ਉਹ ਕਰਦਾ ਰਵੇ ਕਿਉਂਕਿ ਪਾਕਿਸਤਾਨ 'ਚ ਸਾਡੇ 'ਚ ਸਿੱਖਣ ਵਾਸਤੇ ਕੋਈ ਵੈਸੀ ਜਗ੍ਹਾ ਨਹੀਂ ਹੈ ਸਿਵਾਏ ਸਾਡੇ ਸਟੇਜ ਤੋਂ ਔਰ ਜਿੰਨੇ ਵੀ ਫਨਕਾਰ ਨੇ ਦੇਖਣ ਵਾਲੇ ਨੇ ਮੈਂ ਉਹਨਾਂ ਅੱਗੇ ਗੁਜ਼ਾਰਿਸ਼ ਕਰਨਾ ਕਿ ਸਟੇਜ ਨੂੰ ਪ੍ਰਮੋਟ ਕਰੋ ਔਰ ਐਕਟਰਾਂ ਨੂੰ ਵੀ ਚਾਹੀਦਾ ਪ੍ਰਮੋਟ ਕਰਨ ਹਾਲ ਵਾਲਿਆਂ ਨੂੰ ਚਾਹੀਦਾ ਇਸ ਜਗ੍ਹਾ ਨੂੰ ਪ੍ਰਮੋਟ ਕਰਨ ਕਿਉਂਕਿ ਡਾਕਟਰਾਂ ਦਾ ਕਹਿਣਾ ਕਿ ਜਿਹੜਾ ਇਨਸਾਨ ਮੁਸਲਸਲ 1 ਘੰਟਾ ਹੱਸੇ ਨਾ ਉਹਦੀ ਇੱਕ ਤਾਂ ਸ਼ੂਗਰ ਖਤਮ ਹੋ ਜਾਂਦੀ ਬਲੱਡ ਪ੍ਰੈਸ਼ਰ ਨਹੀਂ ਹੋਏਗਾ ਉਹਨੂੰ ਦੁਨੀਆ ਦੀ ਕੋਈ ਪਰੇਸ਼ਾਨੀ ਹੱਥ ਨਹੀਂ ਲਾ ਸਕਦੀ ਬਹੁਤ ਅੱਛਾ ਬੇਸ਼ੱਕ ਆਡੀਅੰਸ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਆਉਣ ਵਾਲੇ ਫਨਕਾਰਾਂ ਨਾਲ ਪਿਆਰ ਕਰੋ ਤੁਸੀਂ ਜਿਸ ਤਰ੍ਹਾਂ ਵੱਡੇ ਫਨਕਾਰਾਂ ਨਾਲ ਪਿਆਰ ਕਰਕੇ ਉਹਨਾਂ ਨੂੰ ਇੱਕ ਮੁਕਾਮ 'ਤੇ ਪਹੁੰਚਾਇਆ
ਸਾਡੇ ਨਾਲ ਵੀ ਇਸ ਤਰ੍ਹਾਂ ਹੀ ਪਿਆਰ ਕਰੋ ਤਾਂ ਕਿ ਅਸੀਂ ਤੁਹਾਡੇ ਵਾਸਤੇ ਅੱਛੀ ਅੱਛੀ ਗੱਲ ਲੈ ਕੇ ਆਈਏ, ਮਜ਼ਾਹੀਆ ਡਰਾਮੇ ਲੈ ਕੇ ਆਈਏ। ਜਿਸ ਤਰ੍ਹਾਂ ਫੈਸਲਾਬਾਦ ਜਿਸ ਦਿਸ਼ਾਂਤ ਸਾਹਿਬ ਰਾਜੀ ਬੜਾ ਅੱਛਾ ਡਾਇਰੈਕਸ਼ਨ ਦੇ ਰਹੇ ਨੇ ਫੈਸਲਾਬਾਦ ਮੇਂ ਇੱਕ ਥੰਮ ਮੋਢਾ ਲਾਇਆ ਡਰਾਮੇ ਦੇ ਹਵਾਲੇ ਨਾਲ। ਇਸ ਤਰ੍ਹਾਂ ਦੇ ਅਗਰ ਡਾਇਰੈਕਟਰ ਆ ਜਾਣ ਜਿਸ ਤਰ੍ਹਾਂ ਅਜ਼ਰ ਮਲਿਕ ਸਾਹਿਬ ਨੇ, ਬਿਲਾਲ ਚੌਧਰੀ ਸਾਹਿਬ ਨੇ, ਨਸੀਮ ਵਿੱਕੀ ਸਾਹਿਬ ਜਿਹੜੇ ਸਾਡੇ ਟੀਚਰ ਨੇ, ਮਾਸ਼ਾਅੱਲਾ ਜੀ, ਇਸ ਤਰ੍ਹਾਂ ਦੇ ਡਾਇਰੈਕਟਰ ਆ ਜਾਣ ਤੇ ਇਹ ਸਾਡੀ ਫੀਲਡ ਦੁਬਾਰਾ ਬਿਲਡ ਹੋਏਗੀ। ਔਰ ਤੁਸੀਂ ਜ਼ੀ ਡਰਾਮਾ ਜ਼ਰੂਰ ਦੇਖਦੇ ਰਹੋ, ਤੇ ਸਾਡੀ ਫਰਮਾਇਸ਼ ਕਹਿ ਲਓ, ਹੁਕਮ ਕਹਿ ਲਓ, ਗੁਜ਼ਾਰਿਸ਼ ਕਹਿ ਲਓ, ਰਿਕੁਐਸਟ ਕਹਿ ਲਓ, ਇਹਨੂੰ ਜ਼ਰੂਰ ਵੇਖਿਆ ਕਰੋ, ਕਿਉਂਕਿ ਤੁਹਾਨੂੰ ਇਸ ਚੈਨਲ ਦੇ ਉੱਤੇ ਉਹ ਗੱਲਾਂ ਲੱਭਣਗੀਆਂ ਜਿਹੜੀਆਂ ਤੁਹਾਨੂੰ ਕਿਸੇ ਵੀ ਚੈਨਲ ਉੱਤੇ ਨਹੀਂ ਲੱਭਣੀਆਂ। ਸਹੀ ਗੱਲ। ਔਰ ਨੈਕਸਟ ਇਨਸ਼ਾਅੱਲਾ ਤੁਹਾਨੂੰ ਇੱਕ ਅੱਛੇ ਔਰ ਸੁਪਰ ਡੁਪਰ ਸਟਾਰ ਨਾਲ ਜ਼ਰੂਰ ਤੁਹਾਡੀ ਗੁਫ਼ਤਗੂ ਕਰਵਾਵਾਂਗੇ। ਲਓ ਜੀ, ਥੈਂਕ ਯੂ, ਅੱਲਾ ਹਾਫਿਜ਼। ਪਾਕਿਸਤਾਨ ਜ਼ਿੰਦਾਬਾਦ। ਜ਼ਿੰਦਾਬਾਦ ਜੀ।